अब मैं कहाँ करूँ, अब मैं कहाँ करूँ
आस जब घर में मिली ते सुध सब बिसरा छिन में भई पर
ਆਪਣੀ ਕਰਮਾਨੀ ਛਿਨ ਮੈਂ ਭਈ ਪਰਾਈ ਛਿਨ ਮੈਂ ਭਈ ਬਿਖੇਨ ਸਿਓ ਖੋਇਆ
ਸਗਲ ਜਨਮ ਵਿਖੀਆਂ ਸਿਉਂ ਖੋਇਆ ਸਿਮਰਿਓ ਨਹੀਂ ਕਣਾਈ ਅਬ ਮੈਂ ਕਹਾਂ ਕਰੋ ਦੀ ਮਾਈ ਜੋ ਬਣ ਗਿਆ ਬਤੀਤ ਅਬ ਮੈਂ ਕਹਾਂ ਕਰੋ ਰੀ ਮਾਈ ਜੋ ਬਣ ਗਿਆ ਬਤੀਤ ਜਰ ਮਲ ਬੈਠੀਆ ਜਰਾ ਜੋ ਜਰਾ ਜੀਵਨ ਜੋ ਬਣ ਗਿਆ ਜੋ ਬਣ ਗਿਆ ਅਬ ਮੈਂ ਕਹਾਂ ਕਰੋ ਰੀ ਬਾਈ ਜੋ ਬਣ ਗਿਆ ਕਛ ਕੀਆ ਨਾਨੀ ਕਾ ਜੀਰਾ ਨਿਰਮੋਲ ਕਾ ਜੀਰਾ ਨਿਰਮੋਲ ਕੌਡੀ ਲਗਮੀ ਕਾ ਅਬ ਮੈਂ ਕਹਾਂ ਕਰੋ ਰੀ ਮਾਈ ਚਾਰ ਗਵਾਇਆ ਹੰਡ ਕੈ ਚਾਰ ਗਵਾਇਆ ਹੰਡ ਕੈ ਚਾਰ ਗਵਾਇਆ ਸਮ ਚਾਰ ਪੈਰ ਦਿਨ ਦੇ ਕੰਮਾਂ ਵਿੱਚ ਬਿਤਾ ਲੈ ਸਰੀਰ ਹੰਡਦਾ ਰਿਹਾ ਇਹਦੇ ਕੋਲੋਂ ਕੰਮ ਲਿਆ ਤੇ ਰਾਤ ਦੇ ਚਾਰ ਪੈਰ ਸੌਂ ਕੇ ਗੁਆ ਲਏ ਚਾਰ ਗਵਾਇਆ ਹੰਡ ਕੈ ਚਾਰ ਗਵਾਇਆ ਸਮ ਲੇਖਾ ਰੱਬ ਵੰਗੇਸੀਆ ਅਬ ਮੈਂ ਕਹਾਂ ਕਰੋ ਰੀ ਬਾਈ ਲੇਖਾ ਰੱਬ ਵੰਗੇਸੀਆ ਤੂੰ ਆਹੋ ਕਿਹੜੇ ਕੰਮ ਅਬ ਮੈਂ ਕਹਾਂ ਕਰੋ ਰੀ ਮਾਈ ਤੂੰ ਆਹੋ ਕਿਹੜੇ ਕੰਮ ਪਰ ਦਾਰਾ ਨਿੰਦਾ ਰਸ ਰਚਿਓ ਪਰ ਦਾਰਾ ਨਿੰਦਾ ਰਸ ਰਚਿਓ ਰਾਮ ਭਗਤ ਨਹੀਂ ਕੀਨੀ ਅਬ ਮੈਂ ਕਹਾਂ ਕਰੋ ਰੀ ਮਾਈ
ਸੁਪਾਲ ਪਰ ਬੀਤੇ ਬਾਲਪਣ ਬੀਤੇ ਬੀਸ ਬਰਸ ਕਿਛ ਤਪ ਨਾ ਕੀਓ ਤੀਸ ਬਰਸ ਕਿਛ ਦੇਵ ਨਾ ਪੂਜਾ ਫਿਰ ਪਛਤਾਨਾ ਬਿਰਦ ਬਿਆ ਅਬ ਮੈਂ ਕਹਾਂ ਕਰੋ ਰੀ ਮਾਈ ਫਿਰ ਪਛਤਾਨਾ ਬਿਰਦ ਬਿਆ ਬਿਰਧ ਭਇਓ ਸੂਝੈ ਨਹੀਂ ਅਬ ਮੈਂ ਕਹਾਂ ਕਰੋ ਰੀ ਮਾਈ ਫਿਰ ਪਛਤਾਨਾ ਬਿਰਧ ਭਇਓ ਮੇਰੀ ਮੇਰੀ ਕਰਤੇ ਜਨਮ ਗਾਇਆ ਅਬ ਮੈਂ ਕਹਾਂ ਕਰੋ ਰੀ ਮਾਈ ਜਨਮ ਗਇਓ ਸਾਇਰ ਸੋਖ ਭੋਜੰ ਬਲਿਓ ਸੂਕੇ ਸਰਵਰ ਪਾਲ ਬਣਾਵੈ ਜਦੋਂ ਸਰੋਵਰ ਵਿੱਚ ਪਾਣੀ ਨਾ ਰਿਹਾ ਉਦੋਂ ਵੱਟੋਂ ਪਿਓ ਕਰਦਾ ਹੈ ਪਾਲ ਬੰਧਾਵੈ ਵੱਟਾਂ ਬੰਨ ਰਿਹਾ ਹੈ ਵੱਟਾਂ ਬੰਨਣ ਦੀ ਤਾਂ ਉਦੋਂ ਲੋੜ ਸੀ ਜਦੋਂ ਪਾਣੀ ਸੀ ਸੂਕੇ ਸਰੋਵਰ ਪਾਲ ਬੰਧਾਵੈ ਹੁਣ ਤਾਂ ਸਰੀਰ ਦੇ ਸਰੋਵਰ ਵਿੱਚ ਬਲ ਰੂਪ ਪਾਣੀ ਨਹੀਂ ਰਿਹਾ ਲੁਣੇ ਖੇਤ ਹੱਥ ਵਾਰ ਕਰੇ ਵਾਰ ਦੀ ਉਦੋਂ ਲੋੜ ਸੀ ਸੰਭਾਲ ਦੀ ਉਦੋਂ ਲੋੜ ਸੀ ਜਦੋਂ ਖੇਤ ਵਿੱਚ ਫਸਲ ਸੀ ਜਦੋਂ ਲੁਣੇ ਖੇਤ ਜਦੋਂ ਖੇਤ ਲੁਣ ਲਿਆ ਭਾਵ ਵੱਢ ਲਿਆ ਹੁਣ ਖੇਤ ਵਿੱਚ ਫਸਲ ਕੋਈ ਨਹੀਂ ਅਤੇ ਹੁਣ ਵਾੜਾਂ ਪਿਆ ਕਰਦਾ ਹੈ ਸੂਕੇ ਸਰਵਰ ਪਾਲ ਬੰਧਾਵੈ ਲੁਣੇ ਖੇਤ ਹੱਥ ਵਾਰ ਕਰੇ ਆਇਓ ਚੋਰ ਤੁਰੰਤ ਲੈ ਗਇਓ ਮੇਰੀ ਰਾਖਤ ਮੁਗਧ ਫਿਰੇ ਚਰਨ ਸੀਸ ਕਰ ਕੰਬਣ ਲੱਗੇ ਪੈਰ ਵੀ ਕੰਬ ਰਹੇ ਨੇ ਤੁਰਦਿਆਂ ਸੀਸ ਵੀ ਕੰਬ ਰਿਹਾ ਸਿਰ ਵੀ ਹਿੱਲ ਰਿਹਾ ਹੱਥ ਵੀ ਕੁਛ ਕਰਨ ਤੋਂ ਅਸਮਰੱਥ ਨੇ ਕੰਬਦੇ ਨੇ ਅੱਖਾਂ ਤੋਂ ਦੇਖਣ ਲੱਗਿਆਂ ਪਾਣੀ ਵਗਦਾ ਚਰਨ ਸੀਸ ਕਰ ਕੰਬਣ ਲੱਗੇ ਨੈਣੋਂ ਨੀਰ ਅਸਾਰ ਵਹੇ ਅਬ ਮੈਂ ਕਹਾਂ ਕਰੋ ਰੀ ਮਾਈ ਜੇਬਾ ਬਚਨ ਸ਼ੁੱਧ ਨਹੀਂ ਨਿਕਸੇ
ਸੇਵਾ ਬਚਨ ਸ਼ੁੱਧ ਨਹੀਂ ਨਿਕਸੈ, ਤਬ ਰੇ ਧਰਮ ਕੀ ਆਸ ਕਰੇ। ਅਬ ਮੈਂ ਕਹਾਂ ਕਰੋ ਰੀ ਮਾਈ, ਤਬ ਰੇ ਧਰਮ ਕੀ ਆਸ ਕਰੇ। ਕਈ ਜਨਮ ਭਇਓ ਕੀਟ ਪਤੰਗਾ, ਅਬ ਮੈਂ ਕੌਣ ਉਪਾਉ ਕਰੋ। ਜੇ ਵਿਦ ਮਨ ਕੋ ਸੰਸਾ ਚੁਕੇ, ਅਬ ਮੈਂ ਕਹਾਂ ਕਰੋ ਰੀ ਮਾਈ। ਕਈ ਜਨਮ ਭਇਓ ਕੀਟ ਪਤੰਗਾ, ਕਈ ਜਨਮ ਗਜਮੀਨ ਕੋਰੰਗਾ, ਕਈ ਜਨਮ ਪੰਥੀ ਸਰਪੋ, ਕਈ ਜਨਮ ਹੈਵ ਬ੍ਰਿਖ ਜਾਇਓ। ਮਿਰ ਜਗਦੀਸ਼ ਮਿਲਣ ਕੀ ਬਰੀਆ, ਚਿਰੰਕਾਲ ਇਹ ਦੇਸ ਜਰੀਆ। ਕਈ ਜਨਮ ਸੈਲ ਗਿਰ ਕਰਿਆ ਪੱਥਰ ਬਣ ਕੇ ਟਿਕੇ ਰਿਹਾ, ਗਿਰ ਪਹਾੜ ਬਣ ਗਿਆ, ਪੱਥਰਾਂ ਦੇ ਪਹਾੜ ਬਣ ਗਿਆ। ਕਈ ਜਨਮ ਸੈਲ ਗਿਰ ਕਰਿਆ, ਕਈ ਜਨਮ ਗਰਭ ਹਿਰ ਖਰਿਆ, ਕਈ ਜਨਮ ਸਾਖ ਕਰ ਉਪਾਇਆ, ਲੱਖ ਚੌਰਾਸੀ ਜੋਨ ਪਰਮਾਇਆ। ਅਬ ਮੈਂ ਕਹਾਂ ਕਰੋ ਰੀ ਮਾਈ, ਜਦੋਂ ਸਮਾਂ ਬੀਤ ਜਾਏ, ਕਿਉਂਕਿ ਸਮੇਂ ਨੇ ਤਾਂ ਲੰਘ ਜਾਣਾ ਹੈ, ਨਾ ਤੂੰ ਬਚਪਨ ਰੋਕ ਸਕਿਆ, ਨਾ ਤੂੰ ਜਵਾਨੀ ਰੋਕ ਸਕਣਾ ਹੈ, ਇਹਨੇ ਤੁਰ ਜਾਣਾ। ਤੂੰ ਇਹ ਸੋਚ, ਹੁਣ ਬਿਰਧ ਭਇਆ ਸੂਝੇ ਨਹੀਂ, ਕਾਲ ਪਹੁੰਚਿਓ ਆਣ, ਇਸ ਤੋਂ ਅੱਗੇ ਤੇ ਹੋਰ ਕੋਈ ਮੰਜ਼ਿਲ ਹੀ ਨਹੀਂ, ਇਸ ਤੋਂ ਅੱਗੇ ਹੋਰ ਕੋਈ ਪੜਾ ਨਹੀਂ। ਪਹਿਲਾ ਪੜਾ ਸੀ ਬਚਪਨ ਦਾ, ਦੂਜਾ ਪੜਾ ਸੀ ਜੋਬਨ ਦਾ, ਤੇ ਤੀਜਾ ਪੜਾ ਸੀ ਬੁਢੇਪੇ ਦਾ। ਤੇ ਗੁਰੂ ਨੇ ਆਪਣੀ ਰਸਨਾ ਤੋਂ ਇਸੇ ਲਈ ਕਹਿ ਦਿੱਤਾ, ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁੱਧ, ਤੀਜੇ ਭਈਆ ਭਾਬੀ ਬੇਬ, ਚੌਥੇ ਪਿਆਰ ਉਹ ਪੰਨੀ ਖੇਡ,
ਪੰਜਵੇਂ ਖਾਣ ਪੀਣ ਕੀ ਦਾਤ, ਛੇਵੇਂ ਕੰਮ ਨਾ ਪੁੱਛੇ ਜਾਤ, ਸੱਤਵੇਂ ਸਾਂਝ ਕੀ ਆ ਘਰ ਵਾਸ। ਸਾਂਝ ਕਹਿੰਦੇ ਨੇ ਸ਼ਾਮ ਨੂੰ ਜਦੋਂ ਅੰਧੇਰਾ ਹੋਣ ਵਾਲਾ ਹੋਵੇ, ਅਜੇ ਹੋਇਆ ਨਾ ਹੋਵੇ, ਮੈਸੇਜ ਆਵੇ ਅੰਧੇਰੇ ਦਾ, ਤੈਨੂੰ ਇਹ ਵਿਸ਼ਵਾਸ ਜਿਤਲਾ ਦੇਵੇ ਸਮਾਂ ਕਿ ਹੁਣ ਸਾਂਝ ਅੰਧੇਰਾ ਪੈਣ ਵਾਲਾ ਹੈ। ਕਿਉਂਕਿ ਅੰਧੇਰੇ ਵਿੱਚ ਤਾਂ ਸੁੱਝਦਾ ਹੀ ਕੁਝ ਨਹੀਂ। ਇਹੋ ਹੀ ਗੱਲ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਅੱਜ ਦੇ ਸ਼ਬਦ ਵਿੱਚ ਆਖੇ। ਕਹਿਣ ਲੱਗੇ ਮੈਂ ਦੇਖਦਾ ਕੀ ਆ, ਕਾਲ ਫਾਸ ਜਬ ਗੱਲ ਮੈਂ ਮੇਲੀ, ਜਦੋਂ ਕਾਲ ਨੇ ਆਪਣੀ ਫਾਹੀ ਗੱਲ ਵਿੱਚ ਪਾ ਲਈ, ਤਬ ਸੁਧ ਸਭ ਵਿਸਰਾਈ। ਸਭ ਤੋਂ ਪਹਿਲਾਂ ਉਹ ਸੁਧ ਵਿਚਾਰਧਾਰਾ ਸੋਚ ਖਤਮ ਕਰਦਾ ਹੈ। ਕਾਲ ਫਾਸ ਜਬ ਗਰਮੈ ਗਰਮੈ ਮੇਲੀ, ਤੈਂ ਸੁਧ ਸਭ ਵਿਸਰਾਈ। ਅਖੀਰ ਤੇ ਲਫਜ਼ ਫਿਰ ਸੋਚ ਹੈ, ਕਿੱਡੀ ਅਜੀਬ ਗੱਲ ਹੈ। ਕਹਿਣ ਲੱਗੇ ਜਿਹੜਾ ਕੁਝ ਮੇਰੇ ਨਾਲ ਬੀਤਿਆ ਹੈ, ਇਹਦੇ ਵਿੱਚੋਂ ਮੈਨੂੰ ਇੱਕ ਸੋਚ ਫੁਰੀ ਹੈ। ਕਹਿ ਨਾਨਕ ਕਹੋ ਨਾਨਕ, ਯਹ ਸੋਚ ਰਹੀ ਮਨ ਭਲਿਆ। ਪਹਿਲਾਂ ਸੁਧ ਵਿਸਰਾਈ ਸੀ, ਹੁਣ ਸੋਚਣ ਲੱਗ ਪਿਆ। ਚੰਗਾ ਹੁੰਦਾ ਜੇ ਪਹਿਲਾਂ ਹੀ ਸੋਚ ਲੈਂਦਾ। ਜਦੋਂ ਸੋਚਣ ਦਾ ਸਮਾਂ ਸੀ ਉਦੋਂ ਸੋਚਿਆ ਨਹੀਂ। ਕਹਿਣ ਲੱਗੇ ਜੈ ਤੈ ਸੁਧ ਸਭ ਵਿਸਰਾਈ, ਰਾਮ ਨਾਮ ਬਿਨ ਯਾ ਸੰਕਟ ਮੈਂ ਕੋ ਅਬ ਹੋਤ ਸਹਾਈ। ਇਹ ਸੁਧ ਹੀ ਵਿਸਰ ਗਈ, ਇਹ ਚੇਤਾ ਹੀ ਨਾ ਰਿਹਾ ਵੀ ਇਹੋ ਜਿਹੇ ਸਮੇਂ ਇਹ ਅੰਧੇਰੇ ਵਿੱਚ ਚਾਨਣ ਕੌਣ ਹੈ। ਜਦੋਂ ਅੰਧੇਰਾ ਪੈਣ ਵਾਲਾ ਹੈ, ਮਨੁੱਖ ਕੋਸ਼ਿਸ਼ ਤਾਂ ਕਰਦਾ ਨਾ ਵੀ ਅੰਧੇਰੇ ਪੈਣ ਤੋਂ ਪਹਿਲਾਂ ਅੰਧੇਰੇ ਦਾ ਇੰਤਜ਼ਾਮ ਕੀਤਾ ਜਾਏ। ਜੇ ਅੰਧੇਰਾ ਪੈ ਗਿਆ ਫਿਰ ਤਾਂ ਚਾਨਣ ਕਰਨ ਦਾ ਸਮਾਨ ਵੀ ਨਹੀਂ ਲੱਭਣਾ। ਅੰਧੇਰੇ ਵਿੱਚ ਟਾਰਚ ਲੱਭਣਾ ਚਾਹੋ, ਟਾਰਚ ਚਾਨਣ ਦਿੰਦੀ ਹੈ, ਪਰ ਉਹ ਪਹਿਲਾਂ ਲੱਭੀ ਹੋਈ। ਦੀਪਕ ਚਾਨਣ ਦਿੰਦਾ ਹੈ ਪਰ ਪਹਿਲਾਂ ਜਗਾਇਆ ਹੋਇਆ। ਮੈਂ ਇੱਕ ਵਾਰ ਕੀਤੀ ਸੀ, ਮੈਨੂੰ ਬਚਪਨ ਯਾਦ ਹੈ, ਮਾਵਾਂ ਆਖ ਦਿੰਦੀਆਂ ਸਨ, ਸ਼ਾਮਾਂ ਪੈਂਦੀਆਂ ਸਨ ਤਾਂ ਆਖਦੇ ਸਨ ਲਾਲਟੈਨਾਂ ਦੀਆਂ, ਦੋ ਲਾਲਟੈਨਾਂ ਜਗਾਈ ਦੀਆਂ ਸਨ, ਲੈਂਪਾਂ ਜਗਾਈ ਦੀਆਂ ਸਨ, ਕਹਿੰਦੇ ਸੰਨੇ ਦੀ ਚਿਮਨੀ ਸਾਫ਼ ਕਰ ਲੈ। ਕਿਉਂ? ਤਿਆਰੀ ਕਰ ਲੈ, ਤੈਨੂੰ ਪਤਾ ਹੋਵੇ ਅੰਧੇਰਾ ਪੈਣ ਵਾਲਾ ਹੈ। ਹਰ ਚੀਜ਼ ਦਾ ਸਮਾਂ ਹੈ, ਜਦੋਂ ਉਹ ਸਮਾਂ ਲੰਘ ਜਾਏ ਫਿਰ ਬਾਕੀ ਕੀ ਰਹਿ ਜਾਂਦਾ? ਪਛਤਾਵਾ।
ਫਿਰ ਚਾਨਣ ਦਾ ਸਾਧਨ ਵੀ ਨਹੀਂ ਮਿਲਦਾ। ਜਦੋਂ ਅੰਧੇਰਾ ਪੈ ਗਿਆ ਫਿਰ ਤਾਂ ਲਾਲਟੈਨ ਵੀ ਨਹੀਂ ਲੱਭਣੀ। ਜਦੋਂ ਅੰਧੇਰਾ ਪੈ ਗਿਆ ਫਿਰ ਤਾਂ ਜਿਸ ਤੀਲੀ ਵਿੱਚ ਚਾਨਣ ਹੈ, ਛੋਟੀ ਜਿਹੀ ਤੀਲੀ ਵਿੱਚ ਚਾਨਣ ਹੈ, ਪਰ ਵਿਸ਼ਵਾਸ ਕਰ ਉਹ ਵੀ ਚਾਨਣ ਵਿੱਚ ਲੱਭਦੀ ਹੈ, ਅੰਧੇਰੇ ਵਿੱਚ ਉਹ ਵੀ ਨਹੀਂ ਲੱਭਦੀ। ਇਸ ਲਈ ਗੁਰੂ ਕਹਿੰਦੇ ਨੇ ਅਬ ਨਾ ਵਜਸ, ਅਬ ਨਾ ਵਜਸ ਭਜਸ ਕਬ ਵਾਈ, ਅਬ ਮੈਂ ਕਹਾਂ ਕਰੋ ਰੀਬਾਈ, ਅਬ ਨਾ ਭਜਸ ਭਜਸ ਕਬ ਵਾਈ, ਆਵੇ ਅੰਤ ਆਵੇ ਅੰਤ ਨਾ ਭਜਿਆ ਜਾਏ। ਜਦੋਂ ਅੰਧੇਰਾ ਪੈ ਗਿਆ ਸੁਧ ਸਭ ਵਿਸਰਾਈ, ਉਦੋਂ ਤਾਂ ਚੇਤਨਤਾ ਹੀ ਰਹਿਣੀ ਨਹੀਂ ਤੇਰੇ ਕੋਲ, ਤੂੰ ਸਭ ਤੋਂ ਪਹਿਲਾਂ ਅੰਧੇਰਾ ਹੀ ਤਾਂ ਕਰਦਾ ਇੱਕ ਮੌਤ ਕਾਲ। ਬਾਬਾ ਫਰੀਦ ਜੀ ਨੇ ਇਸੇ ਲਈ ਆਖਿਆ, ਕਹਿਣ ਲੱਗੇ ਫਰੀਦਾ ਦੋ ਦੀਵੀ ਬਲੰਦਿਆ, ਜਿਨ੍ਹਾਂ ਦੋ ਦੀਵਿਆਂ ਨਾਲ ਸੰਸਾਰ ਪਿਆ ਦੇਖਣਾ ਅਤੇ ਤੈਨੂੰ ਵਿਸ਼ਵਾਸ ਹੈ ਮੈਂ ਦੇਖ ਰਿਹਾ, ਮੈਂ ਅੰਧੇਰੇ ਵਿੱਚ ਵੀ ਦੇਖ ਸਕਣਾ। ਬਾਬਾ ਫਰੀਦ ਕਹਿੰਦੇ ਨੇ ਪਰ ਇੱਕ ਖਿਆਲ ਕਰੀ, ਜਦੋਂ ਅੰਧੇਰਾ ਰੂਪ ਕਾਲ ਆ ਗਿਆ ਨਾ, ਉਹਨੇ ਇਹ ਦੀਵੇ ਪਹਿਲਾਂ ਬੁਝਾਉਣੇ ਨੇ। ਬਾਬਾ ਫਰੀਦ ਕਹਿੰਦੇ ਨੇ ਫਰੀਦਾ ਦੋ ਦੀਵੇ ਬਲੰਦਿਆ, ਮਲਕ ਬੈਠਾ ਗੜ ਲੀਤਾ ਘਟ ਲੁੱਟਿਆ। ਇਹ ਸਰੀਰ ਹੁਣ ਹੁੰਦਾ ਤੇਰਾ ਨਹੀਂ, ਇਹਦੇ ਅੰਦਰ ਜਿਹੜਾ ਬਲ ਰੂਪੀ ਸਮਾਨ ਸੀ, ਹੱਥ ਕੰਮ ਕਰਦੇ ਸਨ, ਅੱਖਾਂ ਦੇਖਦੀਆਂ ਸਨ, ਜ਼ਬਾਨ ਬੋਲਦੀ ਸੀ, ਜਿੰਦਾ ਤੇ ਜਿਨ੍ਹਾਂ ਚੀਜ਼ਾਂ 'ਤੇ ਤੈਨੂੰ ਮਾਣ ਸੀ, ਕਹਿੰਦੇ ਨੇ ਉਸ ਕਾਲ ਨੇ ਸਭ ਤੋਂ ਪਹਿਲਾਂ ਆ ਕੇ ਦੀਵੇ ਬੁਝਾਏ ਅਤੇ ਅੰਧੇਰੇ ਵਿੱਚ ਤੇਰਾ ਘਰ 'ਤੇ ਕਬਜ਼ਾ ਕੀਤਾ ਅਤੇ ਅੰਦਰ ਜਿਹੜਾ ਸਮਾਨ ਪਿਆ ਸੀ ਉਹਨੂੰ ਲੁੱਟ ਲਿਆ। ਹੁਣ ਤੇਰੀਆਂ ਅੱਖਾਂ ਵਿੱਚ ਬਲ ਕੋਈ ਨਹੀਂ, ਜੋਤ ਕੋਈ ਨਹੀਂ, ਅੱਖਾਂ ਹੈਂ। ਮੈਂ ਪਰਸੋਂ ਇੱਕ ਗੱਲ ਕਹਿ ਰਿਹਾ ਸਾਂ, ਮਤ ਸਮਝਿਓ ਅੱਖਾਂ ਦੇਖਦੀਆਂ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦੇ ਪਹਿਲੇ ਦਿਹਾੜੇ ਬੋਲਦਿਆਂ ਵਿਸ਼ਿੰਗਟਨ 'ਚ ਮੈਂ ਇੱਕ ਗੱਲ ਕਹੀ ਸੀ, ਗੁਰਬਾਣੀ ਦਾ ਇੱਕ ਲਫਜ਼ ਹੈ ਕਿ ਦੀਵਾ ਬਲੇ ਅੰਧੇਰਾ ਜਾਏ, ਅਤੇ ਮੈਂ ਇੱਕ ਗੱਲ ਕਹੀ ਸੀ ਭਰਿਓ
ਕਦੀ ਗਹਿਰਾਈ ਨਾਲ ਸੋਚਿਓ ਦੀਵਾ ਬਲੇ ਅੰਧੇਰਾ ਜਾਏ ਦਾ ਸੰਬੰਧ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਕੀ ਹੈ? ਦੀਵਾ ਤਾਂ ਬਦਲਦਾ ਹੀ ਨਹੀਂ, ਦੀਵਾ ਨਹੀਂ ਬਲਦਾ। ਦੀਵੇ ਦੇ ਵਿੱਚ ਜਿਹੜੀ ਜੋਤ ਹੈ ਨਾ ਬਲਦੀ, ਉਹ ਹੈ। ਕੁਛ ਦਿਨਾਂ ਬਾਅਦ ਉਹ ਜੋਤ ਹੌਲੀ ਹੌਲੀ ਬਲ ਜਾਂਦੀ ਹੈ, ਖਤਮ ਹੋ ਜਾਂਦੀ ਹੈ, ਉਹਦਾ ਤੇਲ ਬਲ ਜਾਂਦਾ ਹੈ, ਪਰ ਦੀਵਾ ਉਸੇ ਤਰ੍ਹਾਂ ਸੁਰੱਖਿਅਤ ਹੈ। ਦੀਵਾ ਨਹੀਂ ਬਲਦਾ, ਦੀਵਾ ਟੁੱਟ ਸਕਦਾ, ਦੀਵਾ ਬਲ ਨਹੀਂ ਸਕਦਾ। ਪਰ ਨਾ ਦੀਵੇ ਦਾ ਹੈ, ਕਿਉਂ? ਕਿਉਂਕਿ ਜੋਤ ਦੀ ਜੋਤ ਕੀ ਵੱਟੀ ਘਾਟ ਮੈਂ ਹੋਏ, ਉਸ ਦਿਨ ਦਾ ਇਹ ਪ੍ਰਗਟ ਸੀ। ਜੋਤ ਦੀਵੇ ਦੇ ਵਿੱਚ ਟਿਕਦੀ ਹੈ, ਦੀਵਾ ਨਾ ਹੋਵੇ ਜੋਤ ਕਿਹਦੇ ਵਿੱਚ ਰੱਖੋਗੇ? ਬਲਦੀ ਜੋਤ ਹੈ, ਦੀਵਾ ਨਹੀਂ, ਪਰ ਕਿਹਦੇ ਵਿੱਚ ਜੋਤ ਰੱਖੋਗੇ? ਦੀਵੇ ਵਿੱਚ, ਦੀਵੇ ਬਿਨਾਂ ਜੋਤ ਨਹੀਂ ਬਲਦੀ। ਇਸੇ ਲਈ ਨਾ ਦੀਵੇ ਦਾ ਹੈ ਕਿ ਦੀਵਾ ਬਲ ਰਿਹਾ। ਕਦੇ ਕਿਸੇ ਨੇ ਇਹ ਆਖਿਆ ਜੋਤ ਬਲ ਰਹੀ ਹੈ, ਦੀਵਾ ਬਲ ਰਿਹਾ? ਬਸ ਇਸੇ ਤਰ੍ਹਾਂ ਗ੍ਰੰਥ ਇੱਕ ਦੀਵਾ ਹੈ, ਗ੍ਰੰਥ ਰੋਸ਼ਨੀ ਨਹੀਂ। ਗ੍ਰੰਥ ਦੇ ਵਿੱਚ ਜਿਹੜੀ ਸ਼ਬਦ ਰੂਪੀ ਜੋਤ ਹੈ ਨਾ, ਰੋਸ਼ਨੀ, ਉਹ ਹੈ ਗ੍ਰੰਥ ਨਹੀਂ। ਪਰ ਨਾ ਗ੍ਰੰਥ ਦਾ, ਜਿਵੇਂ ਨਾ ਦੀਪਕ ਦੀਵੇ ਦਾ ਹੈ ਵਿੱਚ ਜੋਤ ਜਗਦੀ ਹੈ, ਇਸੇ ਤਰ੍ਹਾਂ ਨਾ ਗ੍ਰੰਥ ਦਾ ਹੈ ਵੀ ਗੁਰੂ ਗ੍ਰੰਥ ਸਾਹਿਬ, ਕਿਉਂਕਿ ਨਾਮ ਗ੍ਰੰਥ ਦਾ ਹੈ, ਇਹਦੇ ਵਿੱਚ ਸ਼ਬਦ ਦੀਪਕ ਵਰਤਿਆ ਤੈ ਲੋਏ, ਇਹਦੇ ਵਿੱਚ ਜੋਤ ਜਗਦੀ ਹੈ, ਜੋਤ ਅੰਦਰ ਹੈ, ਜੋਤ ਦੀ ਕੀ ਵੱਟੀ ਘੱਟ ਮੈਂ ਹੋਏ। ਇਸੇ ਤਰ੍ਹਾਂ ਇੱਕ ਖਿਆਲ ਕਰਿਓ, ਅੱਜ ਦੇ ਲਫਜ਼ ਵੀ ਇਹੀ ਹੋ ਜਾਣ। ਗੁਰੂ ਕਹਿੰਦੇ ਨੇ ਭਲਿਆ ਇੱਕ ਵਿਸ਼ਵਾਸ ਰੱਖੀ ਕਿ ਅੰਦਰ ਕੀ ਹੈ, ਸੰਭਾਲ ਹੁੰਦੀ ਹੈ। ਦੀਵਾ ਤਾਂ ਬਦਲ ਜਾਏਗਾ, ਹੋਰ ਵੀ ਬਦਲ। ਨਾਨਕ ਦੀ ਦੇਹ ਦਾ ਦੀਵਾ ਬਦਲਿਆ, ਬਾਬਾ ਲਹਿਣਾ ਆ ਗਿਆ, ਜੋਤ ਉਹਦੇ ਵਿੱਚ ਜਗ ਪਈ। ਬਾਬੇ ਲਹਿਣੇ ਦੀ ਸਰੀਰ ਦਾ ਦੀਵਾ ਬਦਲਿਆ, ਗੁਰੂ ਅਮਰਦਾਸ ਸਾਹਿਬ ਆ ਗਏ, ਅਮਰਦਾਸ ਉਹਦੇ ਵਿੱਚ ਜੋਤ ਜਗ ਪਈ। ਜਗਣੀ ਤਾਂ ਜੋਤ ਹੈ, ਦੀਵਾ ਚਾਹੀਦਾ ਜੋਤ ਜਗਾਉਣ ਲਈ। ਇਸੇ ਤਰ੍ਹਾਂ ਕਹਿਣ ਲੱਗੇ, ਜਿਹੜਾ ਜਨਮ ਹੈ ਨਾ, ਉਹਨੇ ਦੀਵਾ ਜਦੋਂ ਜਗਣਾ ਹੈ ਉਦੋਂ ਸੰਭਾਲ ਦੀਵੇ ਦੀ ਕਰਨੀ ਪੈਣੀ ਹੈ, ਨਾਮ ਦੀਵੇ ਦਾ ਹੀ ਹੋਣਾ ਹੈ। ਇਸੇ ਲਈ ਆਪਣੀ ਰਸਨਾ ਤੋਂ ਕਹਿਣ ਲੱਗੇ, ਭਲਿਆ ਇੱਕ ਖਿਆਲ ਕਰੀ ਅੰਦਰ ਜੋਤ ਦੀ ਸੰਭਾਲ ਕਰ, ਜੋਤ ਦੀ ਸੰਭਾਲ ਕਰ, ਸੰਭਾਲ ਜੋਤ ਦੀ ਕਰਨੀ ਹੈ, ਪਰ ਸਮੇਂ ਨਾਲ, ਨਹੀਂ ਤਾਂ ਅੰਧੇਰੇ ਵਿੱਚ ਦੀਵਾ ਨਹੀਂ ਲੱਭਣਾ, ਕਿਉਂਕਿ ਅਜੇ ਉਹਦੇ ਵਿੱਚ ਜੋਤ ਨਹੀਂ ਜਗੀ। ਅੰਧੇਰੇ ਵਿੱਚ ਦੀਵਾ ਨਹੀਂ ਲੱਭਣਾ,
ਉਹ ਵੀ ਚਾਨਣ ਵਿੱਚ ਲੱਭੇਗਾ। ਅਤੇ ਸਤਿਗੁਰੂ ਨੇ ਬਾਣੀ ਵਿੱਚ ਇਹ ਆਖਰ ਦਿੱਤਾ, ਕਹਿਣ ਲੱਗੇ ਜਦੋਂ ਸਾਂਝ ਪੈ ਜਾਏ ਨਾ, ਸ਼ਾਮ ਪੈ ਜਾਏ, ਸਾਂਝ ਦਾ ਮਤਲਬ ਸ਼ਾਮ, ਆਪਣੇ ਪੰਜਾਬ ਦੇ ਵਿੱਚ ਵੀ ਸਾਂਝ ਸਾਂਝ ਪੈਣ ਵਾਲੀ ਹੈ, ਸ਼ਾਮ ਪੈਣ ਵਾਲੀ, ਸ਼ਾਮ ਇਸ ਗੱਲ ਦੀ ਚੇਤਾਵਨੀ ਹੈ ਕਿ ਆਉਣ ਵਾਲਾ ਸਮਾਂ ਅੰਧੇਰਾ ਹੈ, ਬੁਢੇਪਾ ਇਸ ਗੱਲ ਦੀ ਚੇਤਾਵਨੀ ਹੈ ਕਿ ਆਉਣ ਵਾਲਾ ਸਮਾਂ ਉਹ ਹੈ ਜਿਹਦੇ ਵਿੱਚ ਇਹ ਸਾਂਝ ਰੂਪੀ ਚਾਨਣ ਵੀ ਖਤਮ ਹੋ ਜਾਣਾ ਹੈ। ਗੜ ਲੀਤਾ ਕੱਟ ਲੁੱਟਿਆ, ਦੀਵੜੇ ਗਿਆ ਬਜਾਏ, ਉੱਥੇ ਦੀਵੇ ਬੁੱਝ ਜਾਣੇ ਨੇ, ਉੱਥੇ ਬਾਕੀ ਤੇਰੇ ਕੋਲ ਸੋਚ ਨਹੀਂ ਰਹਿਣੀ। ਇਸੇ ਲਈ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਆਖ ਦਿੱਤਾ, ਕਹਿਣ ਲੱਗੇ ਕਾਲ ਜਦੋਂ ਆਉਂਦਾ ਹੈ ਉਦੋਂ ਸੁੱਧ ਵਿਸਰਾ ਦਿੰਦਾ ਹੈ। ਸੁੱਧ ਕੀ ਹੈ? ਚਾਨਣ ਰੋਸ਼ਨੀ, ਸੁੱਧ ਵਿਸਰਾ ਦਿੰਦਾ। ਕਾਲ ਫਾਸ ਜਬ ਗਰਮ ਹੈ ਮੇਲੀ, ਜਦੋਂ ਗਲ ਵਿੱਚ ਫਾਈ ਪਾਈ ਕਾਲ ਨੇ ਉਦੋਂ ਤੈਂ ਸੁੱਧ ਸਭ ਵਿਸਰਾਏ। ਅਤੇ ਜਦੋਂ ਸੁੱਧ ਸੀ ਉਦੋਂ ਸਮਝ ਲੈਣਾ ਸੀ ਵੀ ਕਾਲ ਆਉਣ ਵਾਲਾ ਹੈ। ਉਹ ਭਲਿਆ ਜੀਵਦਿਆਂ ਮੌਤ ਚੇਤੇ ਰੱਖ, ਉਹਦਾ ਨਤੀਜਾ ਨਿਕਲੇਗਾ, ਕੁਝ ਇੰਤਜ਼ਾਮ ਕਰ ਲਏਗਾ। ਜਿਵੇਂ ਜਿਉਂਦਿਆਂ ਸਾਂਝ ਦੇ ਟਾਈਮ 'ਤੇ ਜਿਹਨੂੰ ਅੰਧੇਰਾ ਯਾਦ ਹੈ ਉਹੋ ਹੀ ਦੀਵਾ ਲੰਪਾਂ ਸਾਫ ਕਰਦਾ, ਉਹੋ ਹੀ ਤਿਆਰੀ ਕਰਦਾ, ਅਤੇ ਜਦੋਂ ਅੰਧੇਰਾ ਆ ਜਾਏ ਫਿਰ ਤਾਂ ਇਹੋ ਹੀ ਕਹਿੰਦਾ, ਅਬ ਮੈਂ ਕਹਾਂ ਕਰੋ ਨੀ ਮਾਈ, ਹੁਣ ਮੈਂ ਕੀ ਕਰਾਂ, ਵੇਲਾ ਤਾਂ ਖੁੰਝ ਗਿਆ। ਇਸੇ ਲਈ ਦੋ ਲਫਜ਼ ਸੁੱਧ ਦੇ ਅਤੇ ਸੋਚ ਲੈ। ਸੁੱਧ ਦਾ ਮਤਲਬ ਸੋਚ ਹੈ, ਜਦੋਂ ਸੋਚ ਖਤਮ ਹੋ ਜਾਏ ਅਸੀਂ ਕਹਿੰਦੇ ਹਾਂ ਵੀ ਹੁਣ ਇਹ ਬੇਸੁੱਧ ਹੋ ਗਿਆ। ਇੱਥੇ ਇਸ ਸ਼ਬਦ ਵਿੱਚ ਦੋ ਲਫਜ਼ ਆਏ ਨੇ, ਪਹਿਲਾਂ ਸੁੱਧ ਅਤੇ ਫਿਰ ਸੋਚ ਅਖੀਰ 'ਤੇ। ਕਹਿਣ ਲੱਗੇ ਕਾਲ ਫਾਸ ਜਬ ਘਰ ਮੈਂ ਮੇਲੀ, ਤੈ ਸੁੱਧ ਸਭ ਵਿਸਰਾਈ। ਤੇ ਹੁਣ ਕੀ ਸੋਚੇਗਾ, ਆਰਾਮ ਨਾਮ ਬਿਨ ਮੈਂ ਕੋ ਅਬ ਹੋਤ ਸਹਾਈ। ਸੁੱਧ ਤਾਂ ਵਿਸਰ ਗਈ, ਫਿਰ ਕੀ ਸੋਚੇਗਾ। ਫਿਰ ਕਹਿਣ ਲੱਗੇ ਗੱਲ ਹੋਰ ਹੈ, ਇਹ ਸੁੱਧ ਬੇਅਰਥ ਕਿਉਂ ਗਈ ਹੈ? ਇਸ ਲਈ ਜੋ ਸੰਪਤ ਆਪਣੀ ਜਿਹੜੀ ਸੰਸਾਰ ਦੀ ਸੰਪਦਾ ਸੀ ਆਪਣੀ ਮੰਨ ਲਈ, ਇਹ ਸੰਸਾਰ ਦੀ ਕਿਰਤ ਹੈ। ਪਿਛਲੇ ਦਿਨਾਂ ਵਿੱਚ ਇੱਕ ਲਫ਼ਜ਼ ਆਏ ਸਨ, ਸਤਿਗੁਰੂ ਨੇ ਬੱਚੀ ਨੂੰ ਮੁਖਾਤਬ ਕਰਕੇ ਇਹੋ ਕਿਉਂ ਆਖਿਆ? ਆਪਾਂ ਸਵੇਰੇ ਇਸ ਗੱਲ ਦੀ ਅੱਗੇ ਵਿਚਾਰ ਕਰਾਂਗੇ। ਇਹ ਕਿਉਂ ਆਖਿਆ ਕਿ ਪਿਵਕੜੇ ਦਿਨ ਚਾਰ ਹੈ ਸਾਹੁਰੜੇ ਜਾਣਾ,
ਇਹ ਕਿਉਂ ਆਖਿਆ ਕੀ ਨਾ ਸੁਣੇ ਗੋਰੀ ਗੋਰੀਏ ਆਪਣ ਕੰਨੀ ਸੋਏ ਲੱਗੀ ਆਵੇ ਸਹੁਰੇ ਨਿਤ ਨਾ ਪਈਆ ਹੋਏ। ਸਿਆਣੀ ਮਾਂ ਉਹ ਹੀ ਹੈ ਜਿਹੜੀ ਸਮੇਂ ਨਾਲ ਆਪਣੀ ਬੱਚੀ ਦਾ ਭਵਿੱਖ ਸਮਝ ਕੇ ਉਹਨੂੰ ਕਾਰੋਬਾਰ ਕੰਮ ਜੀਵਨ ਦਾ ਕਰਤੱਵ ਸਿਖਾ ਦਿੰਦੇ ਨੇ। ਤੁਸੀਂ ਆਪਣੇ ਆਮ ਜੀਵਨ ਵਿੱਚ ਇੱਕ ਵੇਖਦੇ ਹੋ ਮਾਵਾਂ ਆਖਦੀਆਂ ਨੇ ਬੇਟਾ ਤੂੰ ਪਰਾਏ ਘਰ ਜਾਣਾ ਹੈ, ਪਰਾ ਘਰ ਕਹਿੰਦੇ ਉਹਨੇ ਆਪਣਾ ਬਣਾਉਣਾ ਹੈ ਪਰਾਏ ਘਰ ਜਾਣਾ ਹੈ। ਉਹ ਪਰਾਇਆ ਕਦੋਂ ਤੱਕ ਹੈ? ਜਦੋਂ ਤੱਕ ਵਿਚਾਰ ਨਹੀਂ ਮਿਲਦੇ। ਉਹਨੂੰ ਸਮਝਾਉਂਦੀ ਹੈ ਖਾਣਾ ਕਿਵੇਂ ਬਣਾਉਣਾ ਹੈ, ਰਹਿਣਾ ਕਿਵੇਂ, ਬੋਲਣਾ ਕਿਵੇਂ। ਪਰ ਗੁਰੂ ਨੇ ਬਾਣੀ ਅੰਦਰ ਇੱਕ ਲਾਈਨ ਅੰਦਰ ਇੱਕ ਫੈਸਲਾ ਕਰ ਦਿੱਤਾ, ਇੱਕ ਲਾਈਨ ਵਿੱਚ ਕਹਿਣ ਲੱਗੇ ਪਰਾਏ ਘਰ ਜਿਹਨੂੰ ਕਹਿੰਦੇ ਨੇ ਸਹੁਰੇ ਘਰ ਦਾ ਅਤੇ ਪੇਕੇ ਘਰ ਦਾ ਫਰਕ ਕੀ ਹੈ, ਇੱਕ ਲਾਈਨ ਵਿੱਚ ਫੈਸਲਾ ਕੀਤਾ। ਉਸ ਲਾਈਨ ਦਾ ਸੰਬੰਧ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਅੱਜ ਦੇ ਸ਼ਬਦ ਨਾਲ ਹੈ। ਕਹਿਣ ਲੱਗੇ ਸਾਹੁਰੜੀ ਵੱਥ ਸਭ ਕੁਛ ਸਾਂਝੇ ਪੇਵ ਕਿੜੇ ਤਾਂ ਵੱਖੇ। ਜਿੰਨਾ ਦੇਰ ਬੱਚੀ ਪੇਕੇ ਘਰ ਵਿੱਚ ਹੁੰਦੀ ਹੈ ਆ ਕਮਰਾ ਮੇਰਾ ਆ, ਖਿਡੌਣਾ ਮੇਰਾ ਆ, ਕੱਪੜੇ ਮੇਰੇ ਨੇ ਕਹਿ ਸਕਦੀ ਹੈ, ਉੱਥੇ ਮੇਰ ਹਰ ਗੱਲ ਦੀ ਬਣਾ ਸਕਦੀ ਹੈ। ਪਰ ਜਦੋਂ ਸਹੁਰੇ ਘਰ ਵਿੱਚ ਜਾਣਾ ਹੈ ਉੱਥੇ ਇਹ ਨਹੀਂ ਆਖ ਸਕਦੀ ਆ ਘਰ ਮੇਰਾ ਆ, ਜੇ ਆਖਦੀ ਹੈ ਤਾਂ ਬਣ ਨਹੀਂ ਆਵੇਗੀ, ਕਿਉਂਕਿ ਉਹ ਸਹੁਰੇ ਘਰ ਦੀ ਮਰਿਆਦਾ ਇਹ ਨਹੀਂ ਵੱਖ ਵੱਖ ਦੀ। ਹੁਣ ਇੱਥੇ ਰੱਬ ਦੇ ਮਿਲਾਪ ਦਾ ਮਸਲਾ ਆ ਗਿਆ। ਰੱਬ ਦੀ ਕੀ ਮਰਿਆਦਾ? ਰੱਬ ਦੀ ਮਰਿਆਦਾ ਹੈ ਸਭ ਕੁਝ ਸਾਂਝੀ। ਉਹਨੇ ਪਾਣੀ ਬਣਾਇਆ ਤਾਂ ਹਿੰਦੂ ਮੁਸਲਮਾਨ ਸਿੱਖ ਈਸਾਈ ਲਈ, ਗਰੀਬ ਅਮੀਰ ਲਈ ਬਣਾ ਦਿੱਤਾ। ਉਹਨੇ ਧਰਤੀ ਬਣਾਈ ਤਾਂ ਉੱਥੇ ਨਹੀਂ ਲਿਖਿਆ ਧਰਤੀ ਜਿਹੜੀ ਹੈ ਇਸ ਗਰੀਬ ਵਾਸਤੇ ਆ, ਇਸ ਅਮੀਰ ਵਾਸਤੇ। ਰੱਬ ਨੇ ਜੋ ਕੁਝ ਬਣਾਇਆ ਉਹਦੇ ਘਰ ਦੀ ਮਰਿਆਦਾ ਹੈ ਕਿ ਸਭ ਕੁਝ ਸਾਂਝਾ ਹੈ। ਤੇ ਸੰਸਾਰ ਨੇ ਜੋ ਕੁਝ ਬਣਾਇਆ ਉੱਥੇ ਹਰ ਕਿਸੇ ਦਾ ਵੱਖਰਾ ਵੱਖਰਾ। ਇੱਥੇ ਤਾਂ ਤੂੰ ਇੱਥੋਂ ਤੱਕ ਗੁਰਦੁਆਰੇ ਵੀ ਆਖ ਦਿੰਦਾ ਗੁਰਦੁਆਰਾ ਸਾਡਾ ਹੈ, ਇਹ ਮਰਿਆਦਾ ਸਾਡੀ ਹੈ, ਇਹ ਪਹਿਰਾਵਾ ਸਾਡਾ ਹੈ, ਇਹ ਭੇਖ ਸਾਡਾ ਹੈ, ਇਹ ਸਭ ਕੁਝ ਸਾਡਾ। ਮੇਰ ਤੇਰ ਜਿਹੜੀ ਹੈ ਸੰਸਾਰ ਦੀ ਹੈ, ਨਿਰੰਕਾਰ ਦੀ ਬਿਲਕੁਲ ਨਹੀਂ। ਉਹਦੇ ਘਰ ਦੀ ਮਰਿਆਦਾ ਸਭ ਕੁਝ ਸਾਂਝ। ਇਸ ਘਰ ਦੀ ਸੰਸਾਰ ਦਾ ਜਿਹੜਾ ਪੇਕਾ ਘਰ ਹੈ, ਇਹ ਸੰਸਾਰ ਪੇਕਾ ਘਰ ਹੈ। ਇੱਥੇ ਹਰ ਇੱਕ ਚੀਜ਼ ਆਪਣੀ ਆਪਣੀ ਹੈ, ਪਰ ਗੁਰੂ ਹੈ ਇੱਕ ਮਾਂ ਬਾਪ। ਸਤਿਗੁਰੂ ਨੇ ਬਾਣੀ ਵਿੱਚ ਵੀ ਆਖ ਦਿੱਤਾ, ਕਹਿਣ ਲੱਗੇ ਮਿਟਿਓ ਦੁੱਖ ਅਰ ਸਗਲ ਸੰਤਾਪ ਗੁਰ ਹੋਏ ਮੇਰੇ ਮਾਈ ਬਾਪ।
ਗੁਰੂ ਕੀ ਹੈ? ਮੇਰਾ ਮਾਈ ਬਾਪ। ਅਤੇ ਜਿੱਥੇ ਮਾਈ ਬਾਪ ਹੁਣ ਉਹਨੂੰ ਕੀ ਕਹਿੰਦੇ ਨੇ? ਪੇਕਾ ਘਰ, ਪੇਕਾ ਘਰ। ਗੁਰੂ ਹਰ ਬਸ਼ਰ ਨੂੰ, ਹਰ ਮਨੁੱਖ ਨੂੰ ਇਹ ਸਿਖਾਉਣਾ ਚਾਹੁੰਦਾ ਹੈ ਕਿ ਰੱਬ ਨਾਲ ਤੇਰੀ ਬਣ ਕਿਵੇਂ ਆਵੇਗੀ। ਉਹਦੇ ਘਰ ਦੀ ਮਰਿਆਦਾ ਇੱਥੇ ਸਿੱਖ ਲੈ ਲਓ, ਆ ਫਰਕ। ਗੁਰੂ ਦੀ ਗੁਰਮਤਿ ਵਾਲਾ ਜਿਹੜਾ ਉਹ ਰੱਬ ਨਾਲ ਉਹਦੀ ਬਣ ਆਉਂਦੀ ਹੈ, ਉਹਦਾ ਸਭ ਕੁਝ ਵੀ ਆਪਣਾ ਹੁੰਦਾ ਹੈ। ਪਰ ਜਿਹਦੀ ਗੁਰੂ ਨਾਲ ਬਣ ਨਹੀਂ ਆਉਂਦੀ, ਉਹ ਸਿਖਾਏਗਾ ਕਿਵੇਂ? ਸਿੱਖਿਆ ਕੀ ਦੇਵੇਗਾ ਕਿ ਪੇਕੇ ਘਰ ਵਿੱਚ ਰਹਿਣ ਤੋਂ ਬਾਅਦ ਤੂੰ ਸਹੁਰੇ ਘਰ ਜਾਏਗੀ, ਉੱਥੋਂ ਦੀ ਮਰਿਆਦਾ ਹੋਰ ਹੈ, ਉੱਥੋਂ ਦੀ ਸਭ ਕੁਝ ਸਾਂਝੀ ਹੈ। ਗੁਰਬਾਣੀ ਦੀ ਤੁਕ ਹੈ, ਸਾਹੁਰਲੀ ਵੱਤ, ਸਭ ਕੁਝ ਸਾਂਝੀ। ਪੇਵਕੜੇ ਧਨ ਵੱਖੇ, ਪੇਕੇ ਘਰ ਵਿੱਚ ਸਭ ਚੀਜ਼ ਤੇਰੀ ਆਪਣੀ ਹੋ ਸਕ, ਤੂੰ ਆਖ ਸਕਣੀ ਮੇਰੀ ਆਹ ਚੀਜ਼ ਆ, ਇਹਨੂੰ ਹੱਥ ਨਾ ਲਾਓ। ਪਰ ਸਹੁਰੇ ਘਰ ਵਿੱਚ ਇਹ ਨਹੀਂ ਚੱਲ, ਰੱਬ ਦੇ ਘਰ ਵਿੱਚ ਇਹ ਨਹੀਂ ਆਖ ਸਕਦੀ ਕਿ ਆਹ ਮਰਿਆਦਾ ਮੇਰੀ ਆ ਤੇਰੀ। ਅੱਜ ਸਾਡੇ ਕੀ ਇਹ ਆ, ਅਮਰ ਅੰਮ੍ਰਿਤ ਮੇਰਾ ਆ ਤੇਰਾ, ਅਸੀਂ ਅੰਮ੍ਰਿਤ ਵੰਡ ਲਏ, ਬੱਟ ਵੰਡ ਲਏ, ਮਰਿਆਦਾ ਵੰਡ ਲਈਆਂ, ਰਹਿਰਾਸ ਵੰਡ ਲਏ, ਅਰਦਾਸਾਂ ਵੰਡ ਲਈਆਂ, ਆ ਮੇਰੀ ਅਰਦਾਸ ਆ ਤੇਰੀ। ਸਤਿਗੁਰੂ ਨੇ ਆਖਿਆ ਮੇਰੀ ਮੇਰੀ ਕਰਤੇ ਜਨਮ ਗਏ ਹੋ, ਸਾਰਾ ਜਨਮ ਇਸ ਤਰ੍ਹਾਂ ਬਿਤਾ ਦਿੱਤਾ ਕਿਉਂਕਿ ਸੰਸਾਰ ਵਿੱਚ ਬਿਤਾਇਆ ਨਾ, ਇਸੇ ਲਈ ਰੱਬ ਨਾਲ ਨਹੀਂ ਬਣੀ। ਅਤੇ ਗੁਰੂ ਨੂੰ ਤਾਂ ਰੱਬ ਨੇ ਭੇਜਿਆ ਹੀ ਇਸ ਲਈ ਸੀ ਕਿ ਇਹ ਹਰ ਜੀਵ ਆਤਮਾ ਦਾ ਮਾਈ ਬਾਪ ਬਣ ਕੇ ਇਹਨੂੰ ਮੇਰੇ ਘਰ ਮੇਰੇ ਨਾਲ ਬਣ ਆਉਣ ਦੀ ਤਰਕੀਬ ਦੱਸ ਦੇਵੇ। ਤੂੰ ਆ ਸਮਝਾਵੇ ਕਿ ਪੇਵਿਕੜੇ ਦਿਨ ਚਾਰ ਹੈ, ਸਹੁਰੜੇ ਜਾਣਾ ਜਾਣਾ ਹੀ ਪੈਣਾ ਹੈ। ਇਹ ਸੋਚ ਇਹਦੀ ਬਣ ਜਾਏ। ਪਰ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿਣ ਲੱਗੇ, ਮੈਂ ਦੇਖਦਾ ਕੀ ਹਾਂ, ਜੋ ਸੰਪਤ ਆਪਣੀ ਕਰਮਾਨੀ। ਸੰਸਾਰ ਵਿੱਚ ਰਹਿੰਦੇ ਆ, ਮਨੁੱਖ ਨੇ ਹਰ ਚੀਜ਼ 'ਤੇ ਕਬਜ਼ਾ ਕੀਤਾ। ਪਰ ਭਲਿਆ, ਮੈਂ ਤੈਨੂੰ ਗੁਰੂ ਕਹਿੰਦੇ ਨੇ ਇੱਕ ਗੱਲ ਯਾਦ ਕਰਾਉਣਾ ਚਾਹੁੰਦਾ, ਜਿਸ ਦਿਨ ਉਹ ਸਮਾਂ ਆ ਗਿਆ ਤੂੰ ਆਪਣੀ ਸਮਝਣ ਵਾਲੀ ਹਰ ਇੱਕ ਚੀਜ਼ ਨੂੰ ਵੀ ਆਪਣੀ ਨਹੀਂ ਰੱਖ ਸਕੇਗਾ, ਉਹ ਪਰਾਈ ਹੋ ਜਾਏਗੀ। ਜੋ ਸੰਪਤਿ ਆਪਣੀ ਕਰਮਾਨੀ ਛਿਨ ਮੈਂ ਵਹੀ ਪਰਾਈ। ਤੇਰੀ ਜੇਬ ਵਿੱਚੋਂ ਚਾਬੀਆਂ ਕੱਢ ਲੈਣੀਆਂ ਨੇ, ਤੈਨੂੰ ਚਾਰ ਦੇ ਘੜੀ, ਇੱਕ ਘੜੀ ਤੈਨੂੰ ਆਪਣੇ ਉਸ ਘਰ ਵਿੱਚ ਉਸ ਮਹੱਲ ਵਿੱਚ ਨਹੀਂ ਰਹਿਣ ਦੇਣਾ ਜਿਸ ਜਿਸ ਮਹੱਲ ਦੀ ਇੱਕ ਇੱਕ ਇੱਟ ਤੂੰ ਆਪ ਬਣਾਈ ਹੈ, ਆਪ ਛੋੜੀਏ ਛਿਣਵੇਂ ਬਈ ਭਰਾਈ। ਕਹਿਣ ਲੱਗੇ ਜਦੋਂ ਇਹ ਸਮਾਂ ਆ ਜਾਏਗਾ ਫਿਰ ਸੋਚੇ, ਸੋਚਣ ਦਾ ਫਾਇਦਾ ਕੀ ਹੋਏਗਾ? ਜਦੋਂ ਇਹ ਸਮਾਂ ਆ ਗਿਆ ਫਿਰ ਆਖੇ
ਕਿ ਮੈਂ ਹੁਣ ਸੋਚ ਲਵਾਂ ਮੈਂ ਆਪਣਾ ਜੀਵਨ ਵਿਅਰਥ ਕਿਉਂ ਗਵਾ ਲਿਆ। ਗੁਰੂ ਨੇ ਬਾਣੀ ਵਿੱਚ ਆਖਿਆ, ਕਹਿਣ ਲੱਗੇ, ਬਿਰਥਾ ਨਾਮ ਬਿਨਾ ਤਨ ਅੰਨ ਮੁਖ ਆਵਤ ਤਾਂਕੇ ਦੁਰਗੰਧ ਬਿਨ ਸਿਮਰਨ ਦਿਨ ਰੈਣ ਬਿਰਥਾ ਬਿਹਾਰ ਮੇਘ ਬਿਨਾ ਜੋ ਖੇਤੀ ਜਾਏ ਗੋਬਿੰਦ ਭਜਨ ਬਿਰ ਬਿਨ ਬਿਰਥੇ ਸਭ ਕਾਮ ਜੋ ਕਿਰਪਨ ਕੇ ਨਿਰਾਰਥ ਦਾਮ। ਕਿਰਪਨ ਕਹਿੰਦੇ ਨੇ ਸ਼ੂਮ ਨੂੰ, ਸ਼ੂਮ ਜਿਵੇਂ ਕਿਰਪਨ ਸ਼ੂਮ ਆਦਮੀ ਜੋੜਦਾ ਰਹਿੰਦਾ, ਕੱਲ ਨੂੰ ਖਾਵਾਂਗਾ ਕੱਲ ਨੂੰ ਕੀ ਕਰਾਂਗਾ, ਪਰ ਉਹ ਕੱਲ ਕੱਲ ਸੋਚਦੇ ਹਾਂ, ਕੱਲ ਕੱਲ ਉਡੀਕਦੇ ਹਾਂ, ਕੱਲ ਆਉਂਦੀ ਨਹੀਂ ਚਲਾ ਜਾਂਦਾ, ਅਤੇ ਉਹ ਦਾਮ ਜਿਹੜੇ ਇਕੱਠੇ ਕੀਤੇ ਹੁੰਦੇ ਨੇ ਉੱਥੇ ਹੀ ਰਹਿ ਜਾਂਦੇ ਨੇ, ਉਹਦੇ ਕੰਮ ਨਹੀਂ ਆਉਂਦੇ। ਜਿਉਂ ਕਿਰਪਨ ਕੇ ਨਿਰਾਰਥ ਦਾਮ, ਅਤੇ ਕਹਿੰਦੇ ਨੇ ਇਹੋ ਹੀ ਗੱਲ ਮੈਂ ਸੋਚ ਰਹੀ ਹਾਂ। ਪਹਿਲੇ ਸੀ ਸੁੱਧ ਵਿਸਰਾਈ, ਕਾਲ ਨੇ ਸੁੱਧ ਵਿਸਰਾ ਦੇਣੀ ਹੈ, ਇਸ ਲਈ ਕਾਲ ਤੋਂ ਪਹਿਲਾਂ ਇੱਕ ਗੱਲ ਸੁੱਧ ਵਿੱਚ ਸੋਚ ਵਿੱਚ ਰੱਖ, ਉਹ ਇਹ ਕਿ ਜੋ ਸੰਪਤ ਆਪਣੀ ਕਰ ਮਾਨੀ ਛਿਣਵੇਂ ਬਹੀ ਪਰਾਈ ਕਹੋ ਨਾਨਕ ਜੈ ਸੋਚ ਰਹੀ ਮਨ। ਹੇ ਮਨ, ਹੁਣ ਮਨ ਵਿੱਚ ਇੱਕ ਸੋਚ ਆ ਗਈ, ਮਨ ਨੂੰ ਸਮਝਾ ਰਹੀ ਹੈ, ਅਤੇ ਕਹਿੰਦੀ ਇਹ ਸਮੇਂ ਨਾਲ ਕਿਉਂ ਨਾ ਲੈਂਪ ਜਗਾ ਲਈ, ਸਮੇਂ ਨਾਲ ਕਿਉਂ ਨਾ ਦੀਵੇ ਕੋਲੋਂ ਕੰਮ ਲੈ ਲਿਆ, ਇਹਦੇ ਵਿੱਚ ਵੱਟੀ ਤੇਲ ਪਾ ਲਿਆ, ਬਸ ਸਮੇਂ ਨੂੰ ਸੰਭਾਲਣ ਦਾ ਅੱਜ ਦਾ ਇਹ ਸ਼ਬਦ ਹੈ। ਕਹਿਣ ਲੱਗੇ ਅੰਧੇਰਾ ਹੋ ਜਾਣਾ, ਕਾਲ ਅੰਧੇਰਾ ਰੂਪ ਹੈ, ਉਹਨੇ ਸਦ ਸਾਰੀ ਸ਼ੁੱਧ ਸਾਰੀ ਸੋਚ ਖਤਮ ਕਰ ਦੇਣੀ ਹੈ, ਫਿਰ ਤੇਰੇ ਕੋਲ ਕੋਈ ਇਹੋ ਜਿਹਾ ਸਮਾਂ ਨਹੀਂ ਰਹਿਣਾ ਕਿ ਤੂੰ ਚਾਨਣ ਕਰਨ ਲਈ ਜੋਤ ਵੀ ਜਗਾ ਸਕੇ, ਉਹ ਵੀ ਗੁਆਚ ਜਾਣੀ, ਕਿਉਂਕਿ ਸੋਚਣ ਦਾ ਸਮਾਂ ਨਹੀਂ ਰਹਿਣਾ। ਜਦੋਂ ਕਾਲ ਮੌਤ ਆ ਗਈ ਉਦੋਂ ਮਨੁੱਖ ਕੀ ਸੋਚ ਸਕਦਾ ਹੈ। ਕਹਿਣ ਲੱਗੇ ਇਸ ਲਈ ਚੰਗੀ ਗੱਲ ਹੈ ਮੈਂ ਹੁਣੇ ਹੀ ਸੋਚ ਲਵਾਂ, ਅਬ ਮੈਂ ਕਹਾਂ ਕਰੋ ਰਿਵਾਈ, ਅਬ ਦਾ ਮਤਲਬ ਹੋਣਾ। ਕਹਿਣ ਲੱਗੇ ਕਾਲ ਫਾਸ ਜਬ ਗਰਮੈ ਮੇਰੀ ਮੇਲੀ ਤੈ ਸੁਧ ਸਭ ਵਿਸਰਾਈ, ਉਦੋਂ ਤਾਂ ਵਿਸਰ ਜਾਣੀ, ਉਦੋਂ ਸੁੱਧ ਹੀ ਨਹੀਂ ਰਹਿਣੀ, ਸੋਚਣ ਦਾ ਸਮਾਂ ਹੀ ਨਹੀਂ ਰਹਿਣਾ ਕਿ ਮੈਂ ਕੀ ਕੀਤਾ ਅਤੇ ਕੀ ਕਰਨਾ ਬਾਕੀ ਰਹਿ ਗਿਆ। ਇਸ ਲਈ ਹੁਣ ਇੱਕ ਗੱਲ ਸਮਝਣ ਵਾਲੀ ਹੈ, ਕਹਿਣ ਲੱਗੇ ਅਬ ਮੈਂ ਕਹਾ ਕਰੋ ਸਗਲੀ
ਨਿਰੰਕਾਰ ਚਾਨਣ ਹੈ, ਉਹਦੇ ਨਾਲ ਮਿਲਾਪ ਲਈ, ਚਾਨਣ ਮਾਨਣ ਲਈ ਵੀ ਚਾਨਣ ਦੀ ਲੋੜ ਹੈ। ਉਹ ਚਾਨਣ ਪਹਿਲਾਂ ਜਿਸਨੇ ਦੀਵਾ ਲੱਭਣਾ ਹੈ, ਉਹ ਚਾਨਣ ਪਹਿਲਾਂ ਜਿਹਨੇ ਲੈਂਪ ਸਾਫ ਕਰਨੇ ਹੈ, ਉਹ ਚਾਨਣ ਹੈ ਗਿਆਨ ਦਾ। ਉਹ ਚਾਨਣ ਹੈ ਸ਼ਬਦ ਦੀਪਕ ਵਰਤੈ ਤੈ ਲੋਏ, ਉਹ ਚਾਨਣ ਹੈ ਸ਼ਬਦ ਦੀਪਕ ਦਾ। ਜਿਹੜਾ ਚਾਨਣ ਨੇ ਉਸ ਚਾਨਣ ਨੂੰ ਮਿਲਾਉਣਾ ਹੈ। ਜਿੰਨੇ ਵਕਤ ਸਿਰ ਸ਼ਬਦ ਦਾ ਦੀਪਕ ਨਾ ਜਗਾਇਆ, ਨਾ ਸੰਭਾਲਿਆ, ਇਹ ਚਾਨਣ ਨਾ ਆਇਆ, ਇਸ ਚਾਨਣ ਵਿੱਚ ਉਸ ਚਾਨਣ ਨੂੰ ਲੱਭਣਾ ਹੈ। ਇਹ ਚਾਨਣ ਪਹਿਲਾ ਹੈ। ਇਸ ਲਈ ਪਹਿਲਾ ਚਾਨਣ ਜਿਹੜਾ ਹੈ ਉਹਦੀ ਸੰਭਾਲ ਜ਼ਰੂਰ ਕਰ। ਤੈਨੂੰ ਪਤਾ ਹੋਵੇ ਪੇਕੇ ਘਰ ਵਿੱਚ ਕੀ ਕਰਨਾ ਹੈ, ਤਾਂ ਕਿ ਸਹੁਰੇ ਘਰ ਵਿੱਚ ਜਾਣ ਤੋਂ ਬਾਅਦ ਉੱਥੋਂ ਦੇ ਸੁਭਾਅ ਆਦਤਾਂ ਨੂੰ ਮੈਂ ਆਸਾਨੀ ਨਾਲ ਪਛਾਣ ਸਕਾਂ। ਇਹ ਆਪਾਂ ਸਵੇਰੇ ਵਿਚਾਰਾਂਗੇ। ਗੁਰੂ ਬਖਸ਼ਿਸ਼ ਕਰੇ ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾ ਚੱਕਾਂ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।